अगर आपने हमारा चैनल सब्सक्राइब नहीं किया है तो सामने सब्सक्राइब का बटन दिख रहा है, प्लीज सब्सक्राइब करें। और उसके साथ ही नोटिफिकेशन बेल आ रहा है, उसे भी क्लिक करें ताकि तुरंत नोटिफिकेशन आ जाए जो वीडियो हम अपलोड करें। कोई दुखिया मजबूर ना होवे ऐसी दुनिया चामा, ना होवे अपमान किसे दा बेगम पुरा बसामा। अनपढ़ निरतन लुट्टे पुट्टे सीने नाले लगामा, गुरु रविदास दा सुपना सी मैं नीचो ऊच बनावा। गुरु रविदास दा सुपना सी मैं नीचो ऊच बनावा। इस पावन पंडाल दे विच बैठियां बहुत ही महान शख्सियतां, सब तो पहला एक जोरदार नारा बुलंद करना है, जय भीम। आवाज नहीं आई, जय भीम। बहुत मान दिता मेरे बहुत ही सत्कारयोग मेरे वीर लखवीर जी जुझारू साथी ने, जो कि पिंड दे विच एक उन्होंने जिम्मेवारी, एक उन्होंने एक रिस्पोंसिबिलिटी संभाली है कि समाज में चंगी सेध देनी है। और मंच तो भी आप जी नूं समाज नूं एकजुट करन दे लई हमेशा संदेश दिंदे रहिंदे ने। सो मैं इन्हां दा तहे दिलों शुक्रगुजार हाँ जिन्होंने दास नूं कुछ शब्द उस महान शख्सियत बारे बोलण लई दित्ते ने, जिन्हां दी बदौलत अज असीं इस आजाद माहौल दे विच बैठे हाँ। सब तो पहला मैं धन्यवाद करांगा साडे बहुत सत्कारयोग मिस्टर सुरिंदर कुमार जी, उस तो बाद साडे बहुत सत्कारयोग श्री लखवीर जी मंच संचालक ने, उस तो बाद साडे बहुत ही सत्कारयोग पर्सनैलिटी मास्टर विजय कुमार जी, उन्हां दे नाल साडे बहुत ही सत्कारयोग श्री परमजीत जी मास्टर परमजीत जी जो माल गल्लां अपनियां सेवावां दे रहे ने, उस तो बाद साडे बहुत ही सत्कारयोग श्री दर्शन मिस्त्री जी, उन्हां दा भी बहुत वड्डा योगदान है अज दे इस प्रोग्राम नूं नेपरे चाढ़न दे विच। उस तो बाद साडे बहुत ही सत्कारयोग श्री हंसराज जी, उस तो बाद सत्कारयोग जीत राम लंबड़दार जी, ते होर भी मायनाज हस्तियां इत्थे बैठियां, सारयां नूं मेरे वल्लों एक बार फिर जय भीम जय भारत। साथियो अज जिस महान शख्सियत बारे अज विचार वटांदरा आपां करना है, आपां लखां जन भी लै लईए उन्हां दी जीवनी नूं आपां शब्दां दे विच पूरा नहीं कर सकते, क्योंकि जे मैं कहां कि बाबा साहेब मुताबक शब्द नहीं, बाबा साहेब मुताबक शब्द नहीं कि अर्ज करा कि बोला मैं, जुग पुरश दे बारे कहन लगा कदे संभल जावां कदे डोला मैं। बाबा साहेब जी बारे लिखण लई जद मन दी कापी खोला मैं, ओ मेरे अखर किर किर जांदे ने शब्दां दा कोश फरोला मैं। कोई उन्हां दे वर्गा नहीं होना जद पन्ने इतिहास दे फुल्लां मैं, बाबा साहेब दे दावेदार बड़े बाबा साहेब नूं कित्थों टोला मैं, बाबा साहेब नूं कित्थों टोला मैं। इक जोरदार ताड़ी लगा दिओ बाबा साहेब जी। अज साडी जिहड़ी मंच कला दी टीम है ओह लेट है थोड़ी जिही, चलो मैं कहा जिन्ना चिर ओह नहीं आंदे उन्ना चिर आपां विचार, क्योंकि विचारक परिवर्तन होना बड़ा जरूरी है। जेकर साडे विचार बदल जांदे ने
ਤੇ ਸਾਡੀ ਸ਼ਖਸੀਅਤ ਦੇ ਵਿੱਚ ਆਟੋਮੈਟਿਕਲੀ ਨਿਖਾਰ ਨਿਗਾਰ ਆਣਾ ਸ਼ੁਰੂ ਹੋ ਜਾਂਦਾ ਹੈ। ਸੋ ਬਾਬਾ ਸਾਹਿਬ ਇੱਕ ਐਸੀ ਹਸਤੀ ਹੋਈ ਹੈ ਜਿਸ ਹਸਤੀ ਨੇ ਭਾਰਤ ਦਾ 5000 ਸਾਲ ਦਾ ਕਾਲਾ ਕਾਨੂੰਨ 65 ਸਾਲਾਂ ਵਿੱਚ ਬਦਲ ਕੇ ਰੱਖ ਦਿੱਤਾ ਹੈ। ਬਾਬਾ ਸਾਹਿਬ ਨੇ ਇੱਕ ਬਹੁਤ ਵੱਡੀ ਲੜਾਈ ਲੜੀ। ਇਹ ਕੇਵਲ ਬਾਬਾ ਸਾਹਿਬ ਦੀ ਲੜਾਈ ਨਹੀਂ, ਇਹ ਜੋ ਅੱਜ ਅਸੀਂ ਕ੍ਰਾਂਤੀ ਦਾ ਆਨੰਦ ਮਾਣ ਰਹੇ ਹਾਂ, ਇਹ ਜਿਹੜੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਇਹ ਪਿਛਲੇ 5000 ਸਾਲ ਤੋਂ ਲੜਾਈ ਲੜੀ ਜਾ ਰਹੀ ਹੈ, ਜਿਸ ਦੇ ਵਿੱਚ ਸਾਡੇ ਮਹਾਨ ਗੁਰੂਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਿਸ ਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰੂ ਅਰਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਸਦਨਾ ਜੀ, ਸ਼ਾਹੂ ਜੀ ਮਹਾਰਾਜ ਤੇ ਹੋਰ ਬਹੁਤ ਸਾਰੀਆਂ ਮਾਇਨਾਜ ਸ਼ਖਸੀਅਤਾਂ ਨੇ ਆਪਣੇ ਜੀਵਨ ਦਾ ਬਲੀਦਾਨ ਦੇ ਕੇ ਸਾਨੂੰ ਇੱਕ ਆਜ਼ਾਦ ਮਾਹੌਲ ਦੇ ਵਿੱਚ ਸਾਹ ਲੈਣ ਦਾ ਮੌਕਾ ਮਿਲ ਦਿੱਤਾ ਹੈ। ਸਤਸੰਗ ਜੀ, ਅੱਜ ਮੈਂ ਥੋੜ੍ਹਾ ਜਿਹਾ ਪਿੱਛੇ ਇਤਿਹਾਸ ਦੇ ਵਿੱਚ ਚਲਾ ਜਾਵਾਂ। ਜੇ ਮੈਂ ਥੋੜ੍ਹਾ ਜਿਹਾ ਆਪਣੇ ਪੂਰਵਜਾਂ ਦੀ ਜ਼ਿੰਦਗੀ ਬਾਰੇ ਤੁਹਾਨੂੰ ਦੱਸਣਾ ਚਾਹਾਂ ਕਿ ਜਿਸ ਤਰ੍ਹਾਂ ਸਾਨੂੰ ਲੱਗਦਾ ਕਿ ਅੱਜ ਇਹ ਕੁਰਸੀਆਂ ਤੇ ਅਸੀਂ ਬੈਠੇ ਹਾਂ, ਜੇ ਅੱਜ 5000 ਸਾਲ ਪਹਿਲਾਂ ਦੀ ਗੱਲ ਕਰਾਂ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ। ਤੁਸੀਂ ਵਟਸਐਪ ਦੇ ਮਾਧਿਅਮ ਨਾਲ ਇਹ ਗੱਲਾਂ ਅਕਸਰ ਦੇਖਦੇ ਵੀ ਹੋ, ਟੀਵੀ ਦੇ ਜ਼ਰੀਏ, ਬੁਲਾਰੇ ਦੇ ਵੀ ਜ਼ਰੀਏ। ਮੈਂ ਇੱਕ ਵਾਰ ਫਿਰ ਉਹਨਾਂ ਨੌਜਵਾਨ ਵੀਰਾਂ ਨੂੰ ਯਾਦ ਕਰਾਉਣਾ ਚਾਹੁੰਦਾ ਜਿਹੜੇ ਮਹਾਪੁਰਸ਼ਾਂ ਦਾ ਮਿਸ਼ਨ ਭੁੱਲ ਕੇ ਅੱਜ ਉਹ ਵਿਹਲੇ ਘੁੰਮ ਰਹੇ ਆ, ਪੜ੍ਹਾਈਆਂ ਨਾ ਕਰਕੇ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਆ। ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ, ਸਾਡੇ ਬਜ਼ੁਰਗਾਂ ਦੇ ਅਧਿਕਾਰ ਕਿੱਦਾਂ ਦੇ ਸੀ, ਕਿਉਂਕਿ ਭਾਰਤ ਦੇ ਵਿੱਚ ਦੋ ਤਰ੍ਹਾਂ ਦਾ ਸਿਸਟਮ ਹਜੇ ਤੱਕ ਚੱਲਦਾ ਆ ਰਿਹਾ। ਇੱਕ ਸਿਸਟਮ ਹੈਗਾ ਸ਼ਾਸਿਤ ਤੇ ਇੱਕ ਹੈਗਾ ਸ਼ੋਸ਼ਿਤ। ਸ਼ਾਸਿਤ ਜਿਹੜਾ ਪਿਛਲੇ 5000 ਸਾਲ ਤੋਂ ਸ਼ਾਸਨ ਕਰ ਰਿਹਾ ਹੈ, ਔਰ ਸ਼ੋਸ਼ਿਤ ਜਿਹੜਾ ਪਿਛਲੇ 5000 ਸਾਲ ਤੋਂ ਦੱਬਲਿਆ, ਕੁਚਲਿਆ ਤੇ ਲਤਾੜਿਆ ਜਾ ਰਿਹਾ। ਸੋ ਇਹ ਲੜਾਈ ਅੱਜ ਵੀ ਬਰਕਰਾਰ ਹੈਗੀ ਹੈ। ਅੱਜ ਜੇ ਮੈਂ ਅਧਿਕਾਰਾਂ ਦੀ ਗੱਲ ਕਰਾਂ, ਅੱਜ ਜੇ ਅਸੀਂ ਕੋਠੀਆਂ ਦੇ ਮਾਲਕ ਹੋ ਗਏ ਹਾਂ, ਅੱਜ ਜੇ ਅਸੀਂ ਜ਼ਮੀਨਾਂ ਦੇ ਮਾਲਕ ਹੋ ਗਏ ਹਾਂ, ਅੱਜ ਅਸੀਂ ਫੈਕਟਰੀਆਂ ਦੇ ਮਾਲਕ ਹੋ ਗਏ ਹਾਂ, ਇਸ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਸਾਨੂੰ ਅਧਿਕਾਰ ਦਿਵਾਉਣ ਲਈ। ਅਗਰ ਮੈਂ ਪਿਛੋਕੜ ਦੇ ਵਿੱਚ ਝਾਤ ਮਾਰਾਂ ਕਿ ਕੁਝ ਖਾਸ ਵਰਗ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ ਸੀ। ਵੈਸੇ ਤਾਂ ਕਹਿੰਦੇ ਨੇ ਕਿ ਜਦੋਂ ਬੰਦਾ ਧਰਤੀ ਤੇ ਜਨਮ ਲੈ ਲੈਂਦਾ ਹੈ, ਉਹ ਚੰਗਾ ਮਾੜਾ ਜਿਹੜਾ ਆ ਪਿੱਛੇ ਉਹ ਲਿਖਿਆ ਕਦੇ ਨਹੀਂ ਹੁੰਦਾ, ਕਿਉਂਕਿ ਗੁਰਬਾਣੀ ਕਹਿੰਦੀ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਮਾਨਸ ਕੀ ਜਾਤ ਸਭੇ ਏਕ ਪਹਿਚਾਨ ਬੋ। ਸਤਿਗੁਰ ਅਰਦਾਸ ਮਹਾਰਾਜ ਜੀ ਕਹਿੰਦੇ ਨੇ ਏਕ ਚਾਮ ਏਕ ਮਲ ਮੂਤਰ ਏਕ ਖੂਨ ਏਕ ਗੁੱਦਾ, ਏਕ ਨੂਰ ਤੇ ਸਭ ਉਤਪੰਨਾ ਕੋ ਬਾਹਮਣ ਕੋ ਸੂਦਾ। ਅੱਜ ਇਹ ਕਿਹਾ ਜਾਂਦਾ ਕਿ ਕਿਸੇ ਭਗਵਾਨ ਦੇ ਮੁਖ ਚੋਂ ਪੈਦਾ ਹੋਣ ਵਾਲਾ ਇਨਸਾਨ ਸਭ ਤੋਂ ਸ਼੍ਰੇਸ਼ਟ ਹੈ, ਜਿਹੜਾ ਦੂਸਰੇ ਨੰਬਰ ਤੇ ਪੈਦਾ ਹੋਣ ਵਾਲਾ ਭਗਵਾਨ ਹੈ ਇਨਸਾਨ ਹੈ ਉਹ ਤੋਂ ਘੱਟ ਸ਼੍ਰੇਸ਼ਟ ਹੈ, ਜਿਹੜਾ ਉਹਦੀਆਂ ਬਾਹਾਂ ਚੋਂ ਪੈਦਾ ਹੋਣ ਵਾਲਾ ਇਨਸਾਨ ਹੈ ਉਹ ਤੋਂ ਘੱਟ ਸ਼੍ਰੇਸ਼ਟ ਹੈ, ਜਿਹੜਾ ਚੌਥੇ ਨੰਬਰ ਤੇ ਜਿਨ੍ਹਾਂ ਦੇ ਵਿੱਚ ਅਸੀਂ ਆਉਂਦੇ ਪੈਰਾਂ ਚੋਂ ਪੈਦਾ ਹੋਣ ਵਾਲਾ ਇਨਸਾਨ ਜਿਹਨੂੰ ਸ਼ੂਦਰ ਕਹਿੰਦੇ ਹੈ, ਉਹ ਉੱਪਰਲੀਆਂ ਤਿੰਨ ਜਾਤਾਂ ਦੀ ਸੇਵਾ ਕਰਨ ਲਈ ਬਣਿਆ। ਇਹ ਤੋਂ ਅਸੀਂ ਕੰਮ ਤਾਂ ਕਰਾਉਣਾ ਪਰ ਇਹਨੂੰ ਪੈਸੇ ਨਹੀਂ ਦੇਣੇ, ਇਹ ਤੋਂ ਅਸੀਂ ਸੇਵਾ ਤਾਂ ਕਰਾਉਣੀ ਪਰ ਮਿਹਨਤਾਨਾ ਨਹੀਂ ਦੇਣਾ। ਪਰ ਸਤਸੰਗ ਜੀ, ਅਸੀਂ ਸੇਵਾ ਸਮਾਜ ਦੀ ਕਰਨੀ, ਆਪਣੇ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਹੈ ਜਿਨ੍ਹਾਂ ਨੇ ਸਾਨੂੰ ਹੱਕ ਅਧਿਕਾਰ ਦਿੱਤੇ ਨੇ। ਸੋ ਕੋਈ ਜਨਮ ਤੋਂ ਕਦੀ ਨੀਚ ਨਹੀਂ ਹੋ ਸਕਦਾ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਬਹੁਤ ਵੱਡਾ ਮਿਸ਼ਨ ਚਲਾਇਆ, ਕਿਉਂਕਿ ਜਦੋਂ ਬੰਦਾ ਲਤਾੜਿਆ ਜਾਂਦਾ ਸਮਾਜ ਵੱਲੋਂ, ਉਹਦੀ ਬਾਂਹ ਫੜਨ ਨੂੰ ਕੋਈ ਤਿਆਰ ਨਹੀਂ ਹੁੰਦਾ। ਅਮੀਰ ਦਾ ਕੁੱਤਾ ਵੀ ਮਰ ਜਾਵੇ ਅਸੀਂ ਉਹਦਾ ਅਫਸੋਸ ਕਰਨ ਚਲੇ ਜਾਂਦੇ ਹਾਂ, ਗਰੀਬ ਦੀ ਮਾਂ ਵੀ ਮਰ ਜਾਵੇ ਅਸੀਂ ਅਫਸੋਸ ਕਰਨ ਨਹੀਂ ਜਾਂਦੇ। ਪਰ ਜੇ ਆਪਾਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਪਾਂ ਪੜ੍ਹੀਏ ਸਮਝੀਏ ਤਾਂ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨਕੇ ਸੰਗ ਸਾਥ, ਵੱਡਿਆਂ ਸਿਉਂ ਕਾ ਰੀਤ, ਜਿੱਥੇ ਨੀਚ ਸਮਾਇਲਨ ਤਿੱਥੇ ਤੇਰੀ ਨਦਰ ਬਖਸ਼ੀਸ਼। ਜੇ ਆਪਾਂ ਥੋੜਾ ਜਿਹਾ ਇਸ ਸ਼ਲੋਕ ਨੂੰ ਖੋਲ ਕੇ ਦੇਖੀਏ ਕਿ ਨੀਚਾ ਅੰਦਰ ਨੀਚ ਜਾਤ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਨਿਕੰਮਿਆਂ ਤੋਂ ਨਿਕੰਮੇ ਆ, ਜਿਹੜੇ ਮਾੜਿਆਂ ਤੋਂ ਮਾੜੇ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਜਿਹੜਾ ਸਾਰਿਆਂ ਤੋਂ ਨਿਕੰਮਾ ਆ, ਨਾਨਕ ਤਿਨਕੇ ਸੰਗ ਸਾਥ, ਕਹਿੰਦੇ ਮੈਂ ਉਹਨਾਂ ਦਾ ਸਾਥੀ ਹਾਂ,
ਵੱਡਿਆਂ ਸਿਉ ਕਾ ਰੀਤ ਜਿੱਤੇ ਨੀਚ ਸਮਾਇਲਿਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਹੇ ਸੱਚੇ ਪਾਤਸ਼ਾਹ ਜਿੱਥੇ ਨੀਚਾਂ ਦੀ ਪੁੱਛ ਪੜਤਾਲ ਹੁੰਦੀ ਹੈ, ਜਿੱਥੇ ਉਹਨਾਂ ਦਾ ਸਹਾਰਾ ਬਣਿਆ ਜਾਂਦਾ ਉੱਥੇ ਤੇਰੀ ਨਜ਼ਰ ਹੁੰਦੀ ਹੈ। ਪਰ ਸਤਸੰਗ ਜੀ ਅਸੀਂ ਇਹ ਸਿੱਖੀ ਦੇ ਮਿਸ਼ਨ ਨੂੰ ਪਰਾਂ ਹਟਾ ਕੇ ਅੱਜ ਪਿੰਡਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰਾ ਸਾਹਿਬ ਬਣਾ ਲਿਆ। ਜੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਲ ਅਸੀਂ ਮੰਨੀ ਹੁੰਦੀ, ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕਨਸੈਪਟ ਸਮਝਿਆ ਹੁੰਦਾ ਤਾਂ ਅੱਜ ਸਮਾਜ ਤੇ ਜਿਹੜਾ ਦੁਰਦਸ਼ਾ ਹੋ ਰਹੀ ਹੈ ਉਹ ਅੱਜ ਦੁਰਦਸ਼ਾ ਨਹੀਂ ਹੋਣੀ ਸੀ। ਅੱਜ ਕੋਈ ਸਾਡੀ ਭੈਣ ਦੀ ਇੱਜ਼ਤ ਲੁੱਟ ਰਿਹਾ, ਅੱਜ ਸਾਡੇ ਕੋਈ ਬਿਜ਼ਨਸ ਲੁੱਟ ਰਿਹਾ, ਅੱਜ ਕੋਈ ਸਾਡਾ ਆਤਮ ਸਨਮਾਨ ਲੁੱਟ ਰਿਹਾ, ਉਹਦਾ ਕਾਰਨ ਕੀ ਆ ਕਿ ਅਸੀਂ ਮਹਾਂਪੁਰਸ਼ਾਂ ਦੀ ਗੱਲ ਨੂੰ ਨਹੀਂ ਮੰਨਿਆ। ਸਤਸੰਗ ਜੀ ਆਪ ਸਭ ਜਾਣਦੇ ਨੇ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਜਿਹੜੀਆਂ ਕੌਮਾਂ ਆਪਣੇ ਮਹਾਂਪੁਰਸ਼ਾਂ ਦਾ ਸੰਘਰਸ਼ ਭੁੱਲ ਜਾਂਦੀਆਂ, ਉਹ ਕੌਮਾਂ ਕਦੀ ਇਤਿਹਾਸ ਸਿਰਜ ਨਹੀਂ ਸਕਦੀਆਂ। ਕਹਿੰਦਾ ਜਿਹੜੀ ਗਊ ਸ਼ੇਰ ਦੇ ਮੂੰਹ ਪੈ ਜਾਏ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਪੈ ਜਾਏ ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ, ਜਿਹਦੇ ਮਕਾਨ ਦਾ ਮਾਲੀ ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ, ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋ ਜਾਏ, ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋ ਜਾਏ ਉਹ ਘੜੀ ਦੀ ਵੀ ਨਹੀਂ ਤੇ ਪਲ ਦੀ ਵੀ ਨਹੀਂ, ਜਿਸ ਕੌਮ ਦੇ ਖੂਨ ਚੋਂ ਗਈ ਗੈਰਤ ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਇਹ ਲੜਾਈ ਕੋਈ ਫੈਕਟਰੀਆਂ ਗੱਡੀਆਂ ਕਾਰਾਂ ਦੀ ਨਹੀਂ, ਇਹ ਲੜਾਈ ਆਤਮ ਸਨਮਾਨ ਦੀ। ਜ਼ੋਰਦਾਰ ਤਾੜੀ ਲਗਾਓ ਜੇ ਦਿਲ ਕਰਦੇ ਤਾਂ। ਸਤਸੰਗ ਜੀ ਆਤਮ ਸਨਮਾਨ ਦੀ ਲੜਾਈ ਲੜੀ ਹੈ। ਸਾਨੂੰ ਅਲੱਗ ਧਰਮ ਦਿੱਤਾ, ਇੱਕ ਸਿੱਖ ਧਰਮ ਦਿੱਤਾ, ਸਾਨੂੰ ਇੱਕ ਬੁੱਧ ਧਰਮ ਦਿੱਤਾ। ਬਾਬਾ ਸਾਹਿਬ ਦੇ ਜੀਵਨ ਦੇ ਵਿੱਚ ਬਹੁਤ ਵੱਡੀ ਘਟਨਾ ਸੀ। ਉਹ ਕਹਿੰਦੇ ਸੀ ਕਿ ਮੈਂ ਹਿੰਦੂ ਪੈਦਾ ਹੋਇਆ, ਮੇਰੇ ਵੱਸ ਨਹੀਂ ਸੀ, ਪਰ ਮੈਂ ਹਿੰਦੂ ਮਰਾਂਗਾ ਨਹੀਂ। ਕਿਉਂ ਨਹੀਂ ਮਰਾਂਗਾ? ਜੇ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲ ਰਿਹਾ, ਪਰ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਚੰਗਾ ਭਰਾ, ਜਦੋਂ ਅਮੀਰ ਭਰਾ ਆਪਣੇ ਗਰੀਬ ਭਰਾ ਦਾ ਖਿਆਲ ਨਹੀਂ ਰੱਖਦਾ ਤਾਂ ਗਰੀਬ ਭਰਾ ਨੂੰ ਆਪਣਾ ਘਰ ਬਦਲਣਾ ਪੈਂਦਾ ਹੈ। ਉਹ ਕਹਿੰਦੇ ਮੈਂ ਹਿੰਦੂ ਪੈਦਾ ਹੋਇਆ ਸੀ, ਮੇਰੇ ਵੱਸ ਨਹੀਂ ਸੀ, ਪਰ ਮੈਂ ਹਿੰਦੂ ਮਰਾਂਗਾ ਨਹੀਂ। ਉਹਨਾਂ ਨੇ ਬੁੱਧ ਧਰਮ ਅਪਣਾਇਆ। ਸਤਸੰਗ ਜੀ ਇੱਕ ਘਟਨਾ ਮੈਂ ਤੁਹਾਡੀ ਹੋਰ ਨਾਲ ਜੋੜਨੀ ਚਾਹਾਂਗਾ। ਜਦੋਂ ਬਾਬਾ ਸਾਹਿਬ ਨੇ ਦੇਖਿਆ ਕਿ ਜਿਸ ਧਰਮ ਦੇ ਵਿੱਚ ਔਰਤ ਦਾ ਸਤਿਕਾਰ ਨਹੀਂ, ਜਿਸ ਧਰਮ ਦੇ ਵਿੱਚ ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ, ਉਸ ਧਰਮ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਉਹਨਾਂ ਨੇ ਦੁਨੀਆ ਦੇ ਸਾਰੇ ਧਰਮਾਂ ਦੀ ਸਰਚ ਕੀਤੀ। ਉਹਨਾਂ ਨੇ ਈਸਾਈ ਧਰਮ ਨੂੰ ਪੜ੍ਹਿਆ, ਜੈਨ ਧਰਮ ਨੂੰ ਪੜ੍ਹਿਆ, ਉਹਨਾਂ ਨੇ ਸਿੱਖ ਧਰਮ ਨੂੰ ਪੜ੍ਹਿਆ। ਜਦੋਂ ਸਾਰੇ ਧਰਮਾਂ ਦੀ ਸਰਚ ਕੀਤੀ ਤਾਂ ਸਿੱਖ ਧਰਮ ਸਾਰਿਆਂ ਤੋਂ ਵਧੀਆ ਧਰਮ ਲੱਗਾ ਉਹਨਾਂ ਨੂੰ। ਉਹ ਧਰਮ ਜਿੱਥੇ ਬਰਾਬਰਤਾ ਦੀ ਗੱਲ ਕੀਤੀ ਜਾਂਦੀ ਹੈ, ਉਹ ਧਰਮ ਜਿੱਥੇ ਔਰਤ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਉਹ ਧਰਮ ਜਿੱਥੇ ਬੈਠ ਕੇ ਇੱਕੋ ਹੀ ਜਗ੍ਹਾ ਤੇ ਲੰਗਰ ਖਾਇਆ ਜਾਂਦਾ, ਉਹ ਧਰਮ ਜਿੱਥੇ ਇੱਕੋ ਹੀ ਸਰੋਵਰ ਦੇ ਵਿੱਚ ਨਹਾਤਾ ਜਾਂਦਾ ਹੈ, ਕਿਉਂਕਿ ਜਾਤੀ ਜਾਂ ਸਾਡੇ ਗੋਤਾਂ ਦਾ ਲੇਵਲ ਖਤਮ ਕਰਦਾ ਸਿੱਖਿਜ਼ਮ, ਪਰ ਹਜੇ ਵੀ ਅਸੀਂ ਜਾਤੀਆਂ ਗੋਤਾਂ 'ਚ ਪਿਆ ਹਾਂ। ਸਤਸੰਗ ਜਦੋਂ ਉਹਨਾਂ ਨੇ ਸਰਚ ਕੀਤਾ ਹੈ ਤੇ ਸਿੱਖ ਧਰਮ ਜਿਹੜਾ ਦੁਨੀਆ 'ਚ ਸਭ ਤੋਂ ਵਧੀਆ ਧਰਮ ਹੈ, ਉਹਨਾਂ ਨੇ ਧਰਮ ਅਪਣਾਉਣ ਦੇ ਲਈ ਹਰਿਮੰਦਰ ਸਾਹਿਬ ਤੇ ਤੱਕ ਉਹਨਾਂ ਨੇ ਅਪਰੋਚ ਕੀਤੀ। ਉਸ ਟਾਈਮ ਬਾਬਾ ਸਾਹਿਬ ਦੇ ਨਾਲ 6 ਕਰੋੜ ਬੰਦਾ ਜਿਹੜਾ ਧਰਮ ਪਰਿਵਰਤਨ ਕਰਨ ਲਈ ਤਿਆਰ ਹੋਇਆ ਸੀ। ਜਦੋਂ ਉੱਥੇ ਗਏ ਬਾਬਾ ਸਾਹਿਬ ਤਾਂ ਉੱਥੇ ਫਿਰ ਉਹੀ ਮਨੂ ਦੀ ਸੋਚ, ਧਰਮ ਦੇ ਠੇਕੇਦਾਰ, ਉਹਨਾਂ ਨੇ ਬਾਬਾ ਸਾਹਿਬ ਨੂੰ ਧਰਮ ਦੇ ਵਿੱਚ ਨਾ ਕਰ ਦਿੱਤੀ। ਕਹਿੰਦੇ ਛੋਟੀਆਂ ਜਾਤਾਂ ਵਾਲੇ ਧਰਮ ਦੇ ਵਿੱਚ ਨਹੀਂ ਆ ਸਕਦੇ। ਇਹ ਮੈਂ ਵਿਦਾਊਟ, ਮੈਂ ਪ੍ਰੂਫ ਦੇ ਨਾਲ ਗੱਲ ਕਰ ਰਿਹਾ, ਐਵੀਡੈਂਸ ਹੈ ਮੇਰੇ ਤੋਂ ਇਸ ਚੀਜ਼ ਦਾ, ਮੈਂ ਕੋਈ ਆਪਣੇ ਤੋਂ ਬਣਾ ਕੇ ਨਹੀਂ ਕਰ ਰਿਹਾ। ਅਗਰ ਬਾਬਾ ਸਾਹਿਬ ਉਸ ਟਾਈਮ ਸਿੱਖ ਧਰਮ ਦੇ ਵਿੱਚ ਆ ਜਾਂਦੇ, ਮੈਂ ਵਾਅਦਾ ਕਰਦਾ ਵਾਂ ਤੇ ਅੱਜ ਸੰਸਾਰ ਦਾ ਅੱਧੇ ਤੋਂ ਜ਼ਿਆਦਾ ਜਿਹੜਾ ਸੰਖਿਆ ਸੀ ਉਹ ਸਿੱਖ ਧਰਮ ਦੇ ਵਿੱਚ ਆਣੀ ਸੀ। ਬਾਬਾ ਸਾਹਿਬ ਨੇ ਬੁੱਧ ਧਰਮ ਅਪਣਾਇਆ। ਹੋਰ ਵੀ ਬਹੁਤ ਸਾਰੀਆਂ ਜੀਵਨ ਦੇ ਵਿੱਚ ਘਟਨਾਵਾਂ ਬਾਬਾ ਸਾਹਿਬ ਨੇ ਆਈਆਂ, ਪਰ ਸਤਸੰਗ ਜੀ ਉਹ ਸਾਰੀਆਂ ਘਟਨਾਵਾਂ ਜਿਹੜੀਆਂ ਸਾਨੂੰ ਆਜ਼ਾਦੀ, ਸਾਨੂੰ ਅਧਿਕਾਰ ਦੇਣ ਲਈ ਵਾਪਰੀਆਂ ਪਾ ਸਕਦਾ। ਕਹਿੰਦੇ ਬਚਪਨ ਵਾਰਿਆ, ਜਵਾਨੀ ਵਾਰੀ, ਧੀ ਵਾਰੀ, ਪੁੱਤ ਵਾਰੇ, ਆਪਣਿਆਂ ਲਈ ਕਫਣ ਨਾ ਜੁੜਿਆ, ਉਹ ਸਾਡੇ ਕੱਜ ਗਏ ਆ ਪਰਦੇ ਸਾਰੇ, ਗੁਲਾਮੀ ਦੀ ਗਰਦਿਸ਼ ਵਿੱਚ ਲੁਕਿਓ, ਅੱਜ ਚਮਕਣ ਵਾਂਗ ਸਿਤਾਰੇ, ਸਦੀਆਂ ਤੋਂ ਸੀ ਦੱਬੇ ਕੁਚਲੇ, ਅੱਜ ਹੋ ਗਏ ਪੱਬਾਂ ਭਾਰੇ, ਤੇਰੀ ਨੇਕ ਕਮਾਈ ਨੂੰ ਮੈਂ ਸ਼ਬਦਾਂ ਵਿੱਚ ਨਹੀਂ ਲਾ ਸਕਦਾ, ਬਾਬਾ ਸਾਹਿਬ ਤੇਰੇ ਅਹਿਸਾਨਾਂ ਦਾ ਕੋਈ ਨਹੀਂ ਕਰਜ਼ ਚੁਕਾ ਸਕਦਾ, ਤੁਸੀਂ ਜਜ਼ਬਾ ਦੇ ਗਏ ਸ਼ੇਰਾਂ ਦਾ ਇਸ ਜਜ਼ਬੇ ਨੂੰ ਠੱਲ ਪਾ ਸਕਦਾ। ਮੇਰੀਆਂ ਭੈਣਾਂ ਜ਼ੋਰਦਾਰ ਤਾੜੀ ਮਾਰੋ, ਜ਼ੋਰਦਾਰ ਭੈਣਾਂ ਮੇਰੀਆਂ ਖਾਸ ਤੌਰ ਤੇ। ਬਹੁਤ ਹੀ ਧੰਨਵਾਦ ਸਾਡੇ ਬਹੁਤ ਸਤਿਕਾਰਯੋਗ ਵੀਰ ਲਖਵਿੰਦਰਪਾਲ ਜੀ, ਜਿਨ੍ਹਾਂ ਨੇ ਬਾਬਾ ਸਾਹਿਬ ਜੀ ਦੇ ਜੀਵਨ ਤੇ ਜੋ ਝਾਤ ਪਾਈ ਹੈ, ਬਹੁਤ ਹੀ ਭਾਵਕ ਗੱਲਾਂ ਸਨ। ਬਾਬਾ ਸਾਹਿਬ ਜੀ ਦਾ ਜੋ ਜੀਵਨ ਹੈ ਉਹ ਇਹੋ ਜਿਹਾ ਹੀ ਹੈ
क्योंकि उन्होंने इत्थे तक जो सानूं पहुंचाया है, इत्थे तक पहुंचाने तक उन्होंने जिन्नी कालना की आ, जिन्ना संघर्ष किया है, वो साढ़े चो हले तकरीबन मेरा ख्याल 100 चो 5% आपां जाणदे आ। लोड़ है सानूं बाबा साहब जी के जीवन बारे जानण दी, क्योंकि उन्हां दा दित्ता असीं खा रहे हां, जिन्ना भी असीं अपना रुजगार विच पहुंचे हां, किसी तरह दे आपां सर्विस कर रहे हां, ये बाबा साहब डॉक्टर भीमराव अंबेडकर जी की देन है, वो सानू भुलना नहीं चाहिए। लिखा है कहिंदा आज आप जहां पे खड़े हैं, आज आप जहां पे खड़े हैं उसके लिए बाबा साहेब लड़े हैं। आज आपके पास जो दौलत है, आज आपके पास जो दौलत है वो बाबा साहब की बदौलत है। आपके पैकेट आपके पॉकेट में, आपके पॉकेट में जो पेन है वो बाबा साहेब की देन है। आपके पास आज जो कार है वो बाबा साहब का उपकार है। आपके जीवन में, आपके जीवन में जो शांति है वो बाबा साहब की करंती है। आपके तन पे जो चमचमा शर्ट पहना है वो बाबा साहब का किया हुआ कष्ट है। फिर भी आप उनके प्रति मौन है, फिर भी आप उनके प्रति मौन है, तो दिल पे हाथ रख के बताइए कि आपके तरक्की के पीछे कौन है, आपकी तरक्की के पीछे कौन है। बाबा साहब ने एक कारवां बड़ी कारना करके इत्थे तक पहुंचाया है, ते लोड़ है जिन्हें भी साढ़े नौजवान वीर पढ़े लिखे हैं उन्होंने बाबा साहब जी के जीवन तो सीध लैके अपने समाज प्रति संघर्ष करना जरूरी है, क्योंकि जो आप पढ़े लिखे बाबा साहब जी के दिते हुए संविधान जो भी उन्होंने करना की है साढ़े वास्ते, वो आप पूरे समाज को उसके रूबरू करना है। सो मैं बहुता समा ना लाता होया साडे विचकार पहुंचे प्रगति कला केंद्र लांधना वाले सोढ़ी राणा जी अते उन्होंने सारी टीम, पहला तो उन्हों का इतने पहुंचते असं बहुत बहुत धन्यवाद करते हैं। सारे नगर निवासियों के सहयोग न यह प्रोग्राम हो रहा है, बाबा साहब नूं याद कर रहे हैं और प्रगति कला केंद्र लांधड़ा दी नाटक टीम नूं तुसीं सेवा दा मौका दिता है कि असीं अपनियां पेशकारियां राहीं बाबा साहब अते साडे समाज दे होर रहिबरां नूं असीं तुहाडे सामने नाटकां ते कोरियोग्राफियां राहीं उन्हां दे मिशन नूं, उन्हां दे महान कम्मां नूं तुहाडे सामने पेश करिए। तुहाडी सेवा विच पहली पेशकारी लैके एक कोरियोग्राफी ती ध्याणी तेरी ते आनी आ, आज भी बाबला
जय भीम।
Bhimarao Ramji Ambedkar, also known as Baba Sahib, that most proudable for all of us. Baba Sahib belongs to India by ending all caste and creed system to raise the voice of humanity and equality. He wrote the Constitution of India. We all know the history of Baba Sahib's life, how he strived for basic needs and education. Still he struggled by facing many problems and become a father of modern India. It is my humble request to all that we should have to follow the principle of Dr. B.R. Ambedkar. We all know he worked for the humanity and equality of manpower. No doubt he belonged to Dalit Samaj and motive are like to do clash for the right of Dalit Samaj and promote the caste system. Now we all have to promote an equality and humanity. Also our main motive is to end up their caste creed system of the society. This was real dream of Baba Sahib that we all live in society with love and equality, because we all are children of one God. Thanks. Today we all together here to celebrate that special day, birthday of Dr. B.R. Ambedkar. Special thanks to all NRI brothers. I hope you are following the path of Baba Sahib. Thank you.